खुलने वाली एक सलवा तो गए हैं वाफिज हूँ यार ब मोहम्मद वाल मोहम्मद सल्लल्लाहु अलैहि मोहम्मद वाल मोहम्मद वाजिल या सलवात पढ़ो जितने जमा हो सारे मिल के ऊँची सलवात पढ़ो। अल्लाहुम्मा सल्ली अला मुहम्मद बीमारों की शिफायाबी वास्ते बुलंद सलवात पढ़ो। सल्ली अला मुहम्मद इमाम जमाना दी आमद ते अखा बंद करके ऊँची सलवात पढ़ो। अल्लाहुम्मा सल्ली अला मुहम्मद नारे तकबीर अल्लाहु अकबर नारे रिसाला या रसूल अल्लाह नारे हैदरी या अली दुआए जुमला मोमिनीन मोमिनात दा पाक जिक्र ते टुर आया हंजू आया इमाम जमाना अपनी बारगाह च मंजूर फरमावे बानिया ने मजलिस दा सफे मातम बिछाया नज़र नियाज लंगर तुआम जाकर दी पढ़ाई माया कीर दी डिप्टी शाम दी मुसाफर सैन मंजूर फरमावे साड़ी लखां दी एका दुआ है सारे वारिस दा जल जहूर होवे अखियां को जियारत होवे मालिक सब को इस काबिल बनावे जो इमाम जमाना आखिर जो ये साडे नाम लेवाए एक एडी हौले सलवात पढ़ो जड़ी मैं भी न सुन सकां मेरे तथा पहला चांस है तुम बैठे भी अपनी मर्जी ना लिवे मैं दुआ थारे वास्ते मंगी है तो कोई थोड़े जे बंदा अमीन आखिए सुन दे पे हो हूँ मैं तो ना था जो थोड़े थोड़े अगा थी आओ जित बैठो इतना ही सलवात उच्ची पढ़ो सले आला मैं जन्नत बिचेंदा रोजाना बिचेंदा मैं जन्नत बिचेंदा रोजाना बिचेंदा मगर मेरी शर्त है हलाली को देना मैं जन्नत बिचेंदा रोजाना बिचेंदा मगर मेरी शर्त है हलाली को देना जन्नत दी कीमत है नारा अली दा पहले मैं सुनदा ते पीछे मैं देना मैं आज दी मजलिस कोई लंबी पढ़नी नहीं अगे भी कोई एक रू चांस बना है बुआने दा तो मैं ना आया मैं कच्छी दा छोटा जिया हुसैन बादशाह दा जाकिरा ना है मुरीद हाशम मशहूरी काठा वाला बकर जेड़े बुलेंद बैठो थारी भला होवे जेड़े चुप करके देते बैठे उन्हां दी भला होवे तवज्जो है अबा खुशकिस्मत हो इंसान जेड़े बंदे दा अली बादशाह इमाम है नबिया दे मुश्किल कुशा दा नाम है अली बादशाह थोड़ा जहा मैक को आवाज दो मैक नबिया दे मुश्किल कुशा दा नाम है अली बादशाह हुक्म है इन्हों को मनो इन्हों को सोचो नहीं सोचींदा हुक्म है जड़ा समझ जांदा होवे इन्हां दे घर दे नौकरां दी समझ मलाइका को नहीं आंदी एक गल मैं करनी आज दी फजाइल दी उन्दे बाद मातम पाक सैयदात दे दर ते बैठे दाढ़ी नाल बुआरी देंदे जानदे हो पाक सैयदात दे दर ते दाढ़ी नाल बुआरी
ਇੱਕ ਨੂੰ ਨਿਵਹਾਰ ਨਹੀਂ, ਇੱਕ ਨੂੰ ਮਹੀਨਾ ਨਹੀਂ, ਇੱਕ ਨੂੰ ਸਾਲ ਨਹੀਂ, ਢੇਰ ਸਾਰਾ ਅਰਸਾ। ਇਹ ਡਾੜੀ ਨਾਲ ਬੁਹਾਰੀ ਦਿੰਦਾ ਆਈ। ਇੱਕ ਬੰਦਾ ਗਲੀ 'ਚ ਗੁਜ਼ਰਦਾ ਆਈ, ਉਹ ਕੋ ਬੜੀ ਤਕਲੀਫ ਥੀਂਦੀ ਆਈ, ਗੁਜ਼ਰਨ ਵਾਲੇ ਤਕਲੀਫ ਥੀਂਦੀ ਆਈ। ਅੱਛਾ ਇਹ ਦੱਸੋ, ਤੁਹਾ ਕੋ ਮੇਰੀ ਬੋਲੀ ਦੀ ਸਮਝ ਆਉਂਦੀ ਹੈ? ਉਹ ਕੋ ਬੜੀ ਤਕਲੀਫ ਥੀਂਦੀ ਆਈ, ਸੁਣਦੇ ਮੈਂ ਚੋਂ ਬੜੀ ਤਕਲੀਫ। ਮੈਂ ਨਾ ਜਾਣਦਾ ਹੀ ਮਜਲਿਸ ਪਾਕ ਇੱਥੋਂ ਨੇ ਕਿਤਨੀ ਸਾਦਾਤ ਉਜ਼ਾਮ ਤੇ ਸ਼ਰੀਫ ਫਰਮਾਇਆ, ਜਾਂ ਉਮਤੀ ਕਿਤਨੇ ਨੇ। ਇਹ ਜੁਮਲਾ ਮੇਰਾ ਸਹਿਦਾਂ ਵਾਸਤੇ, ਉਮਤੀ ਨਬੁਲ ਹਸਨ ਨਾ ਰਾਤੀ ਮੈਂ ਗੁਜ਼ਰ ਵੈਸਾ, ਸੈਯਦ ਨਬੁਲ ਹਸਨ ਦਾ ਅਰਮਾਨ ਲਗ ਸੀ। ਇਹ ਬੰਦਾ ਦੇਖਦੇ ਦੇਖਦੇ ਥੱਕ ਪਏ, ਉੱਥੇ ਹੀ ਬੈਠੇ, ਉਹ ਜਿੱਥੇ ਡਾੜੀ ਨਾਲ ਬੁਹਾਰੀ ਰਹਿੰਦਾ, ਬਹਿ ਕੇ ਪੁੱਛਿਆ ਸੁਲੇਮਾਨ ਨੂੰ, ਆਖਿਆ ਜੀ ਤੇਰੀ ਜ਼ਿੰਦਗੀ ਗੁਜ਼ਰ ਗਈ ਹੈ, ਇਹ ਪਾਕ ਸੈਯਦਾ ਦੇ ਦਰਵਾਜ਼ੇ ਤੇ ਡਾੜੀ ਨਾਲ ਬੁਹਾਰੀ ਦੇਂਦੇ। ਇਹ ਦੱਸ, ਇਹ ਜਿਹੜਾ ਪਾਕ ਸੈਯਦਾ ਦਾ ਇਹ ਦਰਵਾਜ਼ਾ ਹੈ, ਇਹਦੀ ਜਿਹੜੀ ਚੌਕਟ ਹੈ, ਚੌਕਟ ਇਹ ਕੋਈ ਪਤਾ ਹੀ ਵੀ ਇਹ ਕਾਠੀ ਲੱਕੜ ਕਿਹੜੀ ਸ਼ਾਇਦ ਹੈ? ਸੁਣਦੇ ਵਿੱਚੋਂ, ਇਹ ਕਾਠੀ ਲੱਕੜ ਕਾਇਨਾਤ ਕੁਰਬਾਨ ਕਰ ਦੇਵਾਂ। ਸੁਲੇਮਾਨ ਇਹਦੋ ਦੇਖ ਕੇ ਆਖੇ, ਕਮਲੀ ਮਾਂ ਦਾ ਪੁੱਤਰਾ, ਮੈਂ ਕਦਾਂ ਇਹ ਅੱਖੀ ਖੋਲ ਕੇ ਇਹ ਦਰ ਡਿੱਠਾ ਹੈ, ਇਹ ਅੱਖੀ ਖੋਲ ਕੇ ਮੈਂ ਕਦਾਂ ਇਹ ਦਰ ਉਹ ਬੈਠਾ ਜੋ ਇੱਥਾਂ ਹੀ ਹੈ। ਸੁਲੇਮਾਨ ਆਖੇ, ਬਹੁਣ ਔਰ ਬਾਤ ਹੈ, ਦੇਖਣ ਔਰ ਬਾਤ, ਇਹ ਆਮ ਦਰਵਾਜ਼ਾ ਨਹੀਂ, ਇੱਥੇ ਹੀ ਮਲਾਇਕ ਰੁਕਦੇ ਨੇ, ਇੱਥੇ ਹੀ ਨਬੀ ਰੁਕਦੇ ਨੇ, ਤਾਂ ਹੁਕਮ ਇਹਨਾਂ ਕੋ ਮੰਨੋ, ਸੋਚੋ ਨਹੀਂ, ਤੁਹਾਡੇ ਬਚੜੇ ਜੀਵਨ ਤੁਸਾਂ ਜੀਵੋ। ਇੱਕ ਸਲਵਾਤ ਉੱਚੀ ਪੜ੍ਹੋ, ਮੈਂ ਮਾਤਮ ਸੁਣਾਵਾਂ। ਅਗਰ ਮੈਂ ਤੁਹਾਡਾ ਮਹਿਮਾਨ ਆਈ, ਮੈਂ ਬੈਠੀ ਜਾ ਥੋੜ੍ਹੇ ਥੋੜ੍ਹੇ ਅੱਗਾਂ ਥੀ, ਉਹ ਚੰਗਾ ਨਹੀਂ? أعوذ بالله من الشيطان اللعين الرجيم، بسم الله ਮੈਂ ਕੋਈ ਥੋ ਆਵਾਜ਼ ਦਿਓ ਬਸ ਸਲਾਤੁ ਵਸਲਾਮੁ ਅਲਾ ਮਨ ਕਨ ਨਬੀਯਨ ਵਾ ਆਦਮ ਬੈਨ ਅਲਮਾਵਤੀਨ ਸਲਵਾ ਖੜੇ ਮਿੰਨਤ ਕਰੇ ਦਿਲ ਕਾਤਿਲ ਦੀ ਮਿੰਨਤ ਜਾਣ ਦੇਵੇ ਤੇ ਅੱਬਾਸ ਦੀ ਬੇਣ ਦੇ ਬਾਲੇ ਆਦੇ ਖੜੇ ਲੀਏ ਹੱਥ ਚਾ ਗਿਲ ਇਹ ਜਿਹੜੇ ਇੱਥਾਂ ਲਰਾਜ਼ੀਆਂ ਦੇ ਥੀ ਗਏ ਚਿਹਰੇ ਲਾਲ ਵ
वतन ही परदेस बेड़ी दूर इन अमड़ी दूर है बाबा मारा गए हर इस कमीना अब्बास दे बने जिन मसायब मेरी पिनी हुई खरायत है मेरी जाकरी इशारे दे सख्त में पढ़ना था बुआने आले ओ कमीने मेजबान इता हाथ रखे न शरीफ मेहमान हाथ बदन खड़े मिन्नत करे ने कातिल दी अब्बास दी भीड़ दे बाले आदे खड़े लिए हाथ चागे लराजिया दे थी गए इल चेहरे मोमिना दे हाथ प्यार दे आएन जेले नहीं थी ये दुए बिरा हिक बै तू चेहरा तू सुनिया नहीं सकदे बुआने आले ओ रोंदे क्यों वदे आएनी लहण दुगिन के फजर तोड़ी ते खड़े राइनी आराम दे नाले पिछे हिक बै को खड़े आधे लहूण मादा मिलोण महाल बस तुम्हारे बचड़े जीवन तवज्जो हो गई मैं दो चार मिनट सुनावा खड़े मिन्नत करे दिल कातिल दी ते अब्बास दी भीड़ दे बाले आधे घड़े लिए हाथ जागिल वो लराजिया दे थी गए इल चेहरे लाले दी लहड़ दुगिन गे फजर तोड़ी ते खड़े रायनी आराम दे नाले पिछे हिक बैगों खड़े आदे लगुण मादा मिलण एक बार बुजुर्ग सुनावा चा ओ पढ़दे ने डूबाल यतीम वो लरासन दे जड़ा निखेड़ गए प्यूमा दू रह टुर दे जुलम दिया गलिया विच वो अधरात को भूल गए जेड़ा बंदा जिंदगी ची नहीं रुना उदी आख दा जामे ना बजुर्ग पढ़दे होंदे ऐ रहिए मौत गुले दी ओ जोड़ी को मिले मौत को मन दरिया तो जड़ा कुस गई जोड़ी मुस्लिम दी छोड बकी आ गए दुखिया तो बस मैं तेरा नौकर तेरे बचड़े जीवन तू वसदा रहे तवज्जो हो गई लाहौर बहु करीब है लाहौर बहु करीब है ए जोड़ी दी अम्मा सुना नहीं बैठी हो सही तुझा अगर आखो तो मैं अब्बास दे बने जानिया दूतरा मिनत सुनावा चा मिनत जान देवे ना मैं को मैं एक चास नहीं रहता ना पुत्र इतू आवाज चोखा सुनी जे ना उन्होंने भावे कुछ घाटी हो बस हूँ मेरे देख सो 15 माह रमजान को माँ ते भेणी तो निखड़े
8 ਜ਼ਿਲ ਹਜ ਕੋ ਪਿਓ ਤੂੰ ਨਿਕੜੇ ਬੁਆਣੇ ਵਾਲੇ ਉਹ ਤੂੰ ਈਦ ਦੀ ਰਾਤ ਕੂਫੇ ਦਾ ਸ਼ਹਿਰ ਮੁਸਲਮਾਨਾਂ ਦੇ ਘਰ ਖੁਸ਼ੀਆਂ ਅਬਾਸ ਦੇ ਬਣੇ ਜੇ ਹਾਰਿਸ ਦੇ ਘਰ ਥੰਬੇ ਨਾਲ ਆਰਾਮ ਕਰਕੇ ਖੜੇ ਰਹੇ ਸੌਖਾ ਨਹੀਂ ਵੇ ਸੁਣਾ ਆਰਾਮ ਕਰਕੇ ਮੈਂ ਜ਼ਿਆਦਾ ਨਹੀਂ ਪੜ੍ਹਨਾ ਮੈਂ ਬਿਲਕੁਲ ਲੂਤਰਾ ਮਿੰਤਾ ਉਹਦੇ ਬਾਅਦ ਰੂਹ ਚਾਰ ਵੈਣ ਮੈਂ ਬਹੁਤ ਜ਼ਿਆਦਾ ਸਫ਼ਰ ਕਰਨਾ ਹੁਕਮਈ ਸਾਦਾਤ ਉਜ਼ਾਮ ਦਾ ਮੈਂ ਆਖੇ ਥੰਬੇ ਨਾਲ ਆਰਾਮ ਕਰਕੇ ਖੜੇ ਰਹਿਣ ਇਹ ਜੁਮਲਾ ਮਰਹੀਮ ਯਾਰ ਖਾਨਕ ਇੱਕ ਸੈਦ ਮਦਲੇ ਸੀ ਝੂਠ ਉਹ ਆਖੇ ਪੜ੍ਹੇ ਤਾਂ ਲੁਕਾ ਨੇ ਤਵਾਂਖੇ ਦੁਨੀਆ ਦਾ ਬਹੁਤ ਵੱਡਾ ਕਮੀਨਾ ਮੇਜ਼ਬਾਨ ਆ ਦੂ ਯਤੀਮ ਮਹਿਮਾਨ ਤਵਾਂਖੇ ਆਰਾਮ ਕਰਕੇ ਖੜੇ ਰਹਿ ਤੂੰ ਸਮਝ ਵਾਂਜੇ ਤਾਂ ਵਲ ਦੇ ਸਾਲ ਦੇ ਜੁਮਲਾ ਬਹੁ ਹੈ ਉਹ ਸੈਦ ਦੇ ਜੁਮਲੇ ਨੂੰ ਆਖੇ ਮੇਜ਼ਬਾਨ ਜਲੇ ਥੱਕ ਪਾਉਂਦਾ ਸਾਈ ਵਾਂਜ ਕਰਦਾ ਮੇਜ਼ਬਾਨ ਜਿਹੜੇ ਥੱਕ ਪਾਉਂਦਾ ਸਾਈ ਵੰਜ ਕੱਢਦਾ ਪੁੱਛੋ ਆ ਜਾ ਥੱਕਦਾ ਜੋ ਆ ਕੰਮ ਕਿਹੜਾ ਕਰੇਂਦਾ ਜਿਹਦੀ ਛੋਟੀ ਔਲਾਦ ਹੈ ਉਹ ਸੈਦ ਦੇ ਜੁਮਲੇ ਉਹ ਆ ਕੇ ਮੇਜ਼ਬਾਨ ਜਿਹੜੇ ਸਾਈ ਕੱਢ ਕਹਿੰਦਾ ਕਈ ਵੇਲੇ ਮਹਿਮਾਨਾਂ ਦੇ ਚਿਹਰੇ 'ਤੇ ਇੱਥਾਂ ਹੱਥ ਰੱਖਦਾ ਭਾਈ ਬਿਸਤਰ ਦੇ ਸੁੱਤੇ ਚਿਹਰਿਆਂ 'ਤੇ ਨੂਰ ਇੱਕ ਜੁਮਲਾ ਮਜ਼ਦੂਰਾਂ ਦੇ ਇਸੇ ਦਾ ਆਖਾਂ ਜਾ ਨਹੀਂ ਤੇ ਮੈਨੂੰ ਬੈਠੇ ਵੇ ਮੈਂ ਪਰਦੇਦਾਰਾਂ ਦੇ ਇਸੇ ਦਾ ਜੁਮਲਾ ਪਿਆ ਨਾ ਜੀਓ ਜੀਆਂ ਬਿਸਤਰ ਹਾ ਜਿਹੜਾ ਕਾਤਲ ਬਣਾ ਦੇਵੇ ਕਿਹ ਜਾਓ ਸੇ ਜੀਓ ਜੀਆਂ ਬਿਸਤਰ ਹਾ ਸੁੱਤੇ ਤੇ ਨੀਂਦ ਆਈ ਸੁੱਤੇ ਨੀਂਦ ਆਈ ਅੱਧੀ ਰਾਤ ਲੈ ਉਈ ਬਿਸਤਰ ਛੋਟੇ ਦੀ ਅੱਖ ਖੁੱਲੀ ਉਈ ਬਿਸਤਰ ਤੇ ਅੱਖ ਖੁੱਲੀ ਇਵੇਂ ਹੱਥ ਵਧਾ ਗਿਆ ਕਿ ਜਮਾ ਪਿਆਸ ਲੱਗੀ ਹੈ ਪਾਣੀ ਦੇ ਤੇਰੇ ਬਜੜੇ ਜਿਵੇਂ ਤੇਰੇ ਬਜੜੇ ਜਿਵੇਂ ਅੰਮਾ ਪਿਆਸ ਲੱਗੀ ਹੈ ਅੰਮਾ ਪਿਆਸ ਲੱਗੀ ਹੈ ਪਾਣੀ ਦੇ ਸਾਰੇ ਕੱਚੀ ਦੇ ਬਜ਼ੁਰਗ ਜ਼ਾਕਰ ਇੱਥੇ ਦੂਏ ਗੱਲਾਂ ਪੜ੍ਹਦੇ ਹਨ ਰਿਵਾਇਤਾਂ ਸੁਣਾਈ ਵਜਾਂ ਮੈਂ ਹਰ ਬੰਦੇ ਕੋ ਅੱਖ ਦੀ ਦਾਵਤ ਦੇ ਸੰਜਣੇ ਰੋਵਣ ਬਜ਼ੁਰਗ ਪੜ੍ਹਦੇ ਹੁੰਦੇ ਐਨ ਪੁੱਤਰ ਜਿੱਥਾ ਹਾਂ ਪੁੱਤਰ ਜਿੱਥਾ ਉਹ ਉੱਥਾ ਗਏ ਅੰਮਾ ਉਹ ਉੱਥਾ ਗਏ ਅੰਮਾ ਪਿਆਸ ਲੱਗੀ ਹੈ ਪਾਣੀ ਦੇ ਬਜ਼ੁਰਗ ਆਦਿਆਂ ਨੇ ਮਾਂ ਜਿੱਥਾ ਹਾਈ ਉਹ ਪੁੱਤਰ ਦੀ ਹਕਲ ਸੁਣੀ ਹੈ ਤੇਰੇ ਬਚੜੇ ਜਿਵੇਂ ਤੇਰੇ ਬਚੜੇ ਜਿਵੇਂ ਤੂੰ ਵਸਦਾ ਰਹੇ ਆ ਬਾਤ ਰਹੇ ਮਾਂ ਜਿੱਥਾ ਹਾਈ ਪੁੱਤਰ ਜਿੱਥਾ ਹਾਈ ਉਹ ਥਾਂ ਗਏ ਮਾਂ ਪਿਆਸ ਲੱਗੀ ਹੈ ਪਾਣੀ ਦੇ ਮਾਂ ਜਿੱਥਾ ਹਾਈ ਪੁੱਤਰ ਦੀ ਹਕਲ ਸੁਣੀਏ ਈ ਜੁਮਲੇ ਤੇ ਮੇਰੇ ਦਾ ਕਿਹੜਾ ਬੰਦਾ ਨਰੋ ਸੀ ਦੂਜੀ ਰਿਵਾਇਤ ਬਜ਼ੁਰਗ ਪੜ੍ਹਦੇ ਹਨ ਜਿਹੜੇ ਟਾਈਮ ਘਰ ਮਾਂ ਕੋਲੋਂ ਪਾਣੀ ਮੰਗਦਾ ਅੱਧੀ ਰਾਤ ਦਾ ਵੇਲਾ ਲਾਹੌਰ ਵਾਲੀ ਸੈਣ ਅਬਾਸ ਦੀ ਭੈਣ ਇਹ ਜਾਮ ਪਾਣੀ ਦਾ ਭਰ ਕੇ ਹੱਥਾਂ 'ਤੇ ਚਾਈ ਵਧੀਏ ਕਈ ਵੇਲੇ ਖੈਮੇ ਦੀ ਈ ਚੋਪ 'ਤੇ ਮੱਥਾ ਕਈ ਵੇਲੇ ਈ ਚੋਪ 'ਤੇ ਮੱਥਾ ਰੁੰਨੀਏ ਮਾਂ 'ਤੇ ਜਾਗੀਆਂ ਧੀਆਂ ਅੰਮਾ ਇਹ ਜੇ ਵੇਲੇ ਰਾਤ ਦੇ ਰੇ ਉੱਚੇ ਵਹਿਣ ਖੈਰੇ ਬੀਬੀ ਆਦੀ ਪਾਣੀ ਦਾ ਟਾਈਮ ਹੈ ਉਹ ਮੰਗਦਾ ਖੜਾ ਹੈ ਆਬਾਦ ਰਵੇ ਆਬਾਦ ਰਵੇ ਮਾਤਮ ਸੋਹਣਾ ਲੱਗਦਾ ਜਿਹੜਾ ਰੋਵਣ ਹੈ ਬੀਬੀ ਆਦੀ ਪਾਣੀ ਦਾ ਟਾਈਮ ਹੈ ਉਹ ਉੱਥਾਂ ਮੰਗਦਾ ਖੜਾ ਹੈ ਮੈਂ ਚਾਈ ਖੜੀ ਹਾਂ ਪੁੱਛਵਾ ਵਣ ਵਾਲਾ ਕੋਈ ਨਹੀਂ ਇਹ ਬਿਸਤਰ ਤੋਂ ਉੱਠੇ ਚਿਹਰਿਆਂ ਦੇ ਨੀਲੇ ਦਾਗ ਬਿਸਤਰ ਦੁੱਠੇ ਚਿਹਰਿਆਂ ਤੇ
نیلے داغ بزرگا دین دوئے میرا ہک بے کو چہرہ تو نہیں سنان سکدا ایک بھائی کو حکل مارے نا تو پتہ لگ دائی بھرا سرین دا کھڑا ہے سنگن سے بس میں ساری مجلس چھوڑ دیتے بات کرا زندگی مکمل مجلس آخری منت سنو ان دے بعد میں دوترے وین سنا ماں میں بہت زیادہ سفر کرنے معذرت نال دریا دی من تے کھن ہے بات سنو دریا دی من تے کھن ہے پوچھا ہی نے تو ساکو مرندہ کیوں ہے تو ساکو مرندہ کیوں ہے قاتل آکھے میں کو انعام دلال اچھے صحیح کٹ کے سنو جملہ میں کو انعام دا عباس دے بنے جا دینے سادے کو مشورہ دینے صلاح دینے تو منو انہیں تیرا انعام دا لالچ پورا اسارے دلی جی گسرا دے مطا پوری تھی موندیو قاتل اکھے دسو دوئے بھرا دیکھنے نے ہی تے کو انعام دا لالچ تے کو سلائی جا دے نے ساکو کہیں بزار جی گینو ان ساکو کہیں بزار جی گینو ان اتھا من کے فروخت کر چھو ساری زبان اجادن ویچ چھوڑ سمجھ آئیے جملے دی جے کوئی لفظ دی سمجھ آسی وہ کو پورے سال مجلس یاد رہا سی کہیں بزار کھن ون اتھا ون کے ویچ چھوڑ تے کو جتنا لالا چے تو قیمت منگن تے کو مل ویسی تیرا لالا چے پورا اگو بچ دیے سارے دل دی اثرت مطا پوری تھی پوندی ہوئے بوانے علی عمر صاحب مکونینا ایڈا اوکھا جملے قاتل اکھے بزار گھن ونیا ویچ چھوڑا انام گھن چھوڑا ویچ اڑنال توارے دل دی حسرت کی میں پوری تھی زی سنو سا جملہ ویچ اڑنال توارے دل دی حسرت کی میں پوری تھی زی قاتل کو آکھا نا تو بزار گھن ہوئے سے وے چھوڑے سے انام گھن چھوڑے سے تیرا لالت پورا میں آخری بندے تھی زامنہ لڑا رومن ہے قاتل کو آکھا دیکھنے اساں دوئے بھرا اساں دوئے بھرا ایویں شہر بشہر وک دے وک دے سنوے میرا ایویں شہر بشہر وک دے وک دے وک دے مطا کرا اممہ دے بھینی کو جین دے وانے مل لے بس ختم تیرے بچڑے جی میں کمینہ دے بچنی وے سنگ دے دریا دے کنارے دے گنے دے جلدی کرو دوے میرا پڑے چولے لہو جیندی نکی اولاد ہے اندھی آخدا زامنہ بزرگی میں پڑھ دے آئیل دریا دی منتے نویں بھرا کمینے آکھے چولے لاؤ وڈا بھرا چولے دیا تنیاں کھلے دے نکا بھرا وڈے دے موند ہو رہ دے وڈا دے میرو کیوں دے دے چولا لا نکا دے کیویں لہاں ٹردہ توڑی اممہ تے کورا سے نہیں رہی ہے آباد رہا میں آباد رہا میں آباد رہا میں بزرگی میں بڑھ دے آئیں دریا دی مند دے دریا دی مند دے وڈے بھرا چھوٹے دے گالے جو چولا ہیویں لہائے جیویں میاں دے گالے جو لہنا ہے دوئی سے تھی گئے چولے لہ گئے ان کمینے آگے پہلے کیڑے کو مارا دوئے آدھر مارے بعد اج پہلے ایڈ سایا آج کیڑا دیئے دیڑا بندہ رومن آیا بیچھا ہے کمینہ دیا جے عید ہے دوہے آدھر عید ہے تا تیری منت کرے نے عید آلانی دھلن رے آباد رہے آباد رہے آباد رہے
ਕਮੀਨਾ ਦੇ ਦੀ ਕਿਉਂ ਠੱਲਣ ਦੇ ਵਾ ਸਾਈ ਕੱਢ ਕੀਤੀ ਵੇ ਦੀ ਕਿਉਂ ਠੱਲਣ ਦੇ ਵਾ ਨੂਵੇਂ ਬਿਰਾਦਰ ਹੁਣੇ ਤੂੰ ਸਾਗੂ ਦਰਿਆ ਤੋਂ ਕਿਤੀ ਜਾਂਦਾ ਆਦੇ ਨਜ਼ਰ ਨੂਵੇਂ ਬਿਰਾਦਰ ਸ਼ਹਿਰ ਜੁੜੇ ਦੇ ਆਇਆ ਕਈ ਬਿਰਾ ਬੇੜੀ ਤੋਂ ਈਦ ਕਿਤੀ ਵੇ ਕਈ ਬੇੜੀ ਬਿਰਾਵਾਂ ਦਰਾ ਗੜੀਆਂ ਦੇ ਦੀਆਂ ਕੈ ਮਾਤੇ ਬਚੜੇ ਈਦ ਤੇ ਟੁਰੇ ਵੇ ਆ ਬਾਦਰਾ ਵੇ ਤੁਹਾਡੇ ਬਚੜੇ ਜੀ ਥੱਕ ਪਏ ਹੋ ਨਾ ਕਮੀ ਨੇ ਆਖਿਆ ਨੀ ਕਿਉਂ ਠੱਲਣ ਦੇ ਵਾ ਦੂਆ ਦਿਨ ਤੂੰ ਨਹੀਂ ਜਾਣਦਾ ਸਜਾਣ ਦੇ ਈਦ ਵਾਲੇ ਨੀ ਈਦ ਵਾਲੇ ਨੀ ਨੀ ਢਲਦੇ ਤੋਣੀ ਹਰ ਭੇਣ ਆਪਣੇ ਬਿਰਾਵਾਂ ਦਾ ਰਾਹ ਦੇ ਦੀ ਆ ਦਿਨ ਜਿਹਦੇ ਜੀਦੇ ਹੋਏ ਨਾ ਉਹਨਾਂ ਗੁਨੀ ਢੱਲਣ ਤੋਂ ਪਹਿਲੇ ਈਦ ਮਿਲਵੇ ਆਦਨ ਜਾਂਦਾ ਕੋਈ ਲੋਵੇ ਨੀ ਡੱਲੇ ਦੇ ਰਾਹੇ ਦੀਏ ਜਲ ਦੀ ਡਲਵੇ ਆਦਨ ਨੂੰ ਦਿੱਤਾ ਗੁਮੁਕ ਵੇਂਦੀ ਉਹ ਭੇਣ ਡੱਲਦੇ ਪਿੱਛਾ ਮੈਂ ਤੇ ਵੰਜ ਬਹਦੀ ਹੈ ਹੱਥ ਆਦ ਉਠਾ ਗਿਆ ਜੇ ਮੇਰਾ ਲਾਜ ਕੋਈ ਮੇਰਾ ਹੀ ਹੋਇਆ ਤੁਹਾਡੇ ਬੱਚੜੇ ਜੀ ਤੁਸੀਂ ਵਸਦੇ ਰਹੋ ਬਹੁਤ ਸੋਹਣਾ ਸੁਣਾਈ ਵੇ ਸਾਰੀ ਮਜਲਿਸ ਨਹੀਂ ਤੁਸੀਂ ਸੋਹਣੀ ਨੀ ਵੇ ਸੰਗਦੇ ਮੈਂ ਤਾਂ ਮਸਾਹਿਬ ਸ਼ੁਰੂ ਹੀ ਹੁਣ ਪਿਆ ਕਰੇਂਦਾ ਲੇਕਿਨ ਹੀਕ ਜਾ ਡੂਵੇਣ ਕਮੀ ਨੇ ਜੀਣਾ ਕੇ ਦਿੱਤੀ ਜੀਣਾ ਕਰੇ ਗਿਆ ਦਈ ਦੁਬਾਰ ਸਾਲਾਂ ਦੀ ਆਉਂਦੀ ਹੈ ਨਹੀਂ ਹੀ ਤਾਂ ਨਹੀਂ ਨਾ ਇਹ ਈ ਸਹੀ ਵਾਲ ਮੈਂ ਆਖਿਆ ਈਦ ਵਾਲੇ ਦੀ ਕਦਾਂ ਕਹਿ ਯਤੀਮਾਂ ਕੋ ਡਿੱਠਾ ਵਾਰਸਾਂ ਵਾਲੇ ਖੁਸ਼ ਹੁੰਦੇ ਜਿਹੜੇ ਯਤੀਮ ਹੁੰਦੇ ਉਹ ਹਰ ਕਹਿੰਦੇ ਮੂੰਹ ਤੋਂ ਦੇ ਦੇਣ ਮੈਂ ਆਖਿਆ ਈਦ ਵਾਲੇ ਨੀ ਕਦਾਂ ਕਹਿ ਯਤੀਮਾਂ ਕੋ ਡਿੱਠ ਇੱਕ ਸੈਦ ਮਾਤਮ ਕੀਤਾ ਮੰਗੇ ਜ਼ਾਕਰ ਮੌਲਾਦਾ ਅਸਾਂ ਈਦ ਵਾਲੇ ਦੀ ਯਤੀਮ ਡਿੱਠੇ ਮਰੀਂਦੇ ਨਹੀਂ ਡਿੱਠੇ ਤੁਹਾਡੇ ਬਚੜੇ ਜੀਵਨ ਤੁਸੀਂ ਵਸਦੇ ਰਹੋ ਕਮੀਨਾ ਦਾ ਈਦ ਵਾਰ ਸਾਲਾਂ ਦੀ ਆਉਂਦੀ ਹੈ ਸਾਈ ਬਹੁ ਕੱਢ ਕੇ ਦੇਵੇ ਸੁਣਦੇ ਬੈਠੋ ਇਹ ਜੁਮਲੇ ਡੂ ਸੁਣਨੇ ਵੱਡੇ ਕੁਆ ਦੇ ਸਰ ਝਿੱਕਾ ਕਰ ਸਰ ਝਿੱਕਾ ਕਰ ਮੈਂ ਤੇਰਾ ਸਰ ਕਲਮ ਕਰੇ ਨਾ ਚਲੋ ਬੀਆ ਨਹੀਂ ਜਿਹੜਾ ਜ਼ਵਾਰ ਉਹ ਗਵਾਈ ਰਹੇ ਸੀ ਜੇ ਜੋੜੀ ਦੀ ਜ਼ਿਆਰਤ ਕੀਤੀ ਉਹ ਗਵਾਈ ਰਹੇ ਸੀ ਦਰਿਆ ਦੀ ਮਣਦ ਵੱਡੇ ਬਿਰਾ ਸਰ ਝਿੱਕਾ ਕੀਤਾ ਵੱਡੇ ਬਿਰਾ ਸਰ ਝਿੱਕਾ ਕੀਤਾ ਨਿੱਕਾ ਬਿਰਾ ਪਾਸੇ ਨਾਲ ਉਰੇਦਾਰੀ ਹੈ ਕਮੀ ਨੇ ਤਲਵਾਰ ਜਾਈਏ ਤੇ ਨਿੱਕਾ ਦੇਹਦਾਰੀ ਹੈ ਤਲਵਾਰ ਵੱਡੇ ਦੇ ਗੱਲ ਦੇ ਆਈਏ ਤੇ ਨਿੱਕਾ ਦੇਹਦਾਰੀ ਹੈ ਕੀ ਜੁਮਲੇ ਦਾ ਮੈਂ ਵਾਅਦਾ ਕੀਤਾ ਹਰ ਬੰਦੇ ਦੀ ਅੱਖ ਦਾ ਜ਼ਾਮੇ ਨਾ ਬਿਰਾ ਬਿਰਾ ਹੋਵੇ ਵੱਡੇ ਹੋਵੇ ਜਾਂ ਛੋਟੇ ਹੋਵੇ ਨੇ ਜਿਵੇਂ ਵੱਡਾ ਸਰ ਝੁਕਾਈ ਖੜਾਈ ਇਟਾਈ ਤਲਵਾਰ ਸਰ ਝਿੱਕਾ ਉੱਤੇ ਆਈ ਤਲਵਾਰ ਇੱਥਾਈ ਅਮੜੀ ਦੀ ਵਸੀਅਤ ਯਾਦ ਹੈ ਸਰ ਨੂੰ ਇੰਝ ਕਰੀ ਹੈ ਇੱਕ ਹੱਥ ਨਾਲ ਤਲਵਾਰ ਨੱਪੀ ਇਸ ਸੁਣਦੇ ਬੈਠ ਸੋ ਜੁਮਲਾ ਸਰ ਨੂੰ ਇੰਝ ਕਰ ਇੱਕ ਹੱਥ ਨਾਲ ਤਲਵਾਰ ਨੱਪੀ ਇਸ ਦੂਜੇ ਹੱਥ ਨਾਲ ਕਮੀ ਨੇ ਗਵਾ ਦੇ ਕਮੀ ਨਾ ਇੱਥਾਈ ਰੁਕ ਵਨ ਮੈਂ ਕੋ ਨਿੱਕੇ ਬਿਰਾ ਨਾਲ ਆਖਰੀ ਗਾਲ ਕਰਨ ਤੇਰੇ ਬਚੜੇ ਜੀਵਨ ਤੇਰੇ ਬਚੜੇ ਜੀਵਨ ਇੱਕ ਤਲਵਾਰ ਹੀ ਜਾਈ ਦੂਜੇ ਹੱਥ ਨਾਲ ਨਿੱਕੇ ਬਿਰਾ ਕੋਈ ਇਸ਼ਾਰਾ ਕਰ ਗਿਆ ਦੇ ਤੂੰ ਖੰਡ ਕਰ ਵਨ ਮਰੀ ਦਾ ਨਰੇ ਆਦੇ ਤੂੰ ਮੇਰਾ ਨਿੱਕਾ ਬਿਰਾ ਹੈ ਮਾ ਪਾਰ ਦਾ ਰੇ ਦੀ ਰਹੀਏ ਮੈਂ ਕੋ ਮਰੀ ਦਾ ਨਰੇ ਆਬਾਦ ਰਵੇਂ ਆਬਾਦ ਰਵੇਂ ਆਬਾਦ ਰਵੇਂ ਤੇਰੇ ਬਚੜੇ ਜੀਵਨ ਮਰੀ ਦਾ ਨਰੇ ਨਿੱਕਾ ਦੇ ਮੇਰੇ ਦਾ ਖੜਾ
ਦੇਖਾਂ ਤੇਰੇ ਬਾਦ ਮੈਂ ਕਿਵੇਂ ਕੁਸਣਾ ਗਰਤ ਰਹੋ ਤਲਵਾਰ ਆਈਏ ਦਿਨ ਕਦੇ ਦਰੀਏ ਤਲਵਾਰ ਚੱਲੀਏ ਦਿਨ ਕਦੇ ਦਰੀਏ ਜੇਲੇ ਵੱਡੇ ਦਾ ਸਰ ਜੁਦਾ ਤੇ ਨਿੱਕੇ ਬਿਰਾ ਨੂੰ ਹੱਥ ਆਪਣੀਆਂ ਅੱਖੀ ਦੜੀ ਇਵੇਂ ਬਿਰਾ ਤੋਂ ਕੰਡ ਵਲਾਈਏ ਲਾ ਖੇਲੇ ਮਾਵਾਂ ਯਾਦ ਆਨੀ ਹਾਂਜੀ ਇਵੇਂ ਵਤਨ ਤੋਂ ਮੂੰਹ ਗਰਗ ਵਧਾ ਦੇ ਨੀ ਤੋ ਮਾਣ ਕਰੇ ਨੀ ਆਬਾਦ ਰਵੇ ਚਲੋ ਹੀ ਕਵੈਣ ਵੀ ਆ ਪੜਾਂ ਚਾ ਇਦਾਂ ਹੀ ਛੁੜਿਆ ਦਾ ਪਿਆ ਮਤ ਮੇਰੀ ਜ਼ਿੰਦਗੀ ਦੀ ਆਖਰੀ ਮਜਲਿਸ ਸਹੀ ਕੱਢ ਕੇ ਜੁਮਲਾ ਸੁਣੋ ਵੱਡੇ ਦਾ ਤੜਫਦਾ ਹੋਇਆ ਸਰ ਦਰਿਆ ਦੀ ਮਣ ਦਰਗ ਵੱਡੇ ਦਾ ਤੜਫਦਾ ਹੋਇਆ ਸਰ ਦਰਿਆ ਦੀ ਮਣ ਦਰਗ ਵੱਡੇ ਦੀ ਲਾਸ਼ ਬਾਜ਼ੂ ਚੁਣ ਇਵੇਂ ਚਾ ਕੇ ਟੁਰ ਜੁਲੇ ਜੋ ਦਰਿਆ ਪਾਣੀ ਦੇ ਹਵਾਲੇ ਕਰੋ ਪੰਜਵੇਂ ਕਦਮ ਤੇ ਨਿੱਕਾ ਗੁਆਲਾ ਹੱਥ ਬਣ ਗਿਆ ਤੇ ਪਿੰਨਾ ਕਮੀ ਨੇ ਆ ਕੇ ਕਿਹੜੀ ਸ਼ੈ ਮੰਗਣਾ ਸੱਯਦਾ ਦੇ ਮੰਗਦਾ ਇਹੋ ਗੁੱਜਾ ਮਾਰੇ ਨਹੀਂ ਮਾਰੇ ਨਹੀਂ ਜੋ ਕੁਝ ਮੰਗਦਾ ਤੂੰ ਬਾਜ਼ੂ ਚ ਨੱਪੀ ਜੁਲ ਤੂੰ ਆਖੇ ਤਾਂ ਮੈਂ ਫੇਰਾ ਲੈ ਬਾਜ਼ੂ ਜਵਾਈਆ ਮੇਰਾ ਵੱਡਾ ਵਿਰਾ ਏ